हाँ जी, वेलकम है जी सारिआं दा एनलाइटन अकैडमी दे ऑफिशियल यूट्यूब चैनल दे उत्ते। सो आपां साइंस एंड टेक्नोलॉजी दी जिहड़ी करंट अफेयर सीरीज स्टार्ट कीती सी उहदा इह दूसरी वीडियो है। पहली वीडियो दे विच आपां डिस्कस कीता सीगा 1 दिसंबर तो लैके 7 दिसंबर तक दे जिहड़े करंट अफेयर सीगे। हुण आपां डिस्कस करांगे 8th ऑफ दिसंबर तो लैके 15 दिसंबर तक दे जिहड़े करंट अफेयर्स है। तो एक करंट अफेयर बहुत ही ज्यादा इंपॉर्टेंट है। जो भी साडा हुण पेपर पीपीएससी लेगी 20 मार्च नूं, नैब तहसीलदार दा हो गया जां फिर कोऑपरेटिव इंस्पेक्टर दा पेपर भी हुण अजे डेट नहीं अनाउंस होई, जल्दी ही इहदी डेट आ जाऊगी। एंड जे तुहाडा पीसीएस निकल इस बार जां फिर जिन्हां ने आईएएस देना है, एक सब इंस्पेक्टर दी भी जल्दी डेट जिहड़ी है अनाउंस होगी। बाकी जिन्ने भी पेपर है, बैंकिंग दे हो गए, एसएससी दे हो गए, जां पंजाब गवर्नमेंट दे कोई भी एग्जाम है, ओदे लिए करंट अफेयर बहुत ही ज्यादा इंपॉर्टेंट है। सो साडे कोल हैगा नेक्स्ट। सो जेड़ा अपना प्रोजेक्ट है प्रगति, ये अजकल बहुत न्यूज़ दे विच है। सो प्रोजेक्ट प्रगति दी जिहड़ी फुल फॉर्म की है, प्रोएक्टिव गवर्नेंस एंड टाइमली इंप्लीमेंटेशन प्लेटफॉर्म। सो एक तरह दा की है तुहाडा, अगर मैं कोऑपरेटिव फेडरलिज्म दी आपां गल करते हैं, जिथे एक साडा सेंटर ते जिहड़ा स्टेट लेवल दे विच कोई भी पॉलिसी है, कोई प्रोजेक्ट है, तो आपस दे विच ओह डिस्कस कर सकदे आ, ठीक है जी। ओहनू देख सकदे आ कि ओहदी की ग्राउंड लेवल सिचुएशन है, ओहदे बारे च सेंटर ते स्टेट दे लई एक तरह दा प्लेटफॉर्म है, ठीक है। किसी भी प्रोजेक्ट नू इंप्लीमेंट करन दे लई, किसी भी स्कीम नू कह लो, जां कोई भी इहनां दा प्रोजेक्ट हैगा, उस चीज नू कह सकदे आ। सो ये जिहड़ा तुहाडा सीगा कदों लॉन्च होया सीगा, 2015 दे विच, ठीक है। अंडर दी केड़ी मिनिस्ट्री सीगी? अंडर दी मिनिस्ट्री ऑफ इलेक्ट्रॉनिक्स एंड इंफॉर्मेशन टेक्नोलॉजी, ठीक है। बहुत इंपॉर्टेंट है, एक तरह दी फुल फॉर्म पता होनी चाहिए है, प्रोएक्टिव गवर्नेंस एंड टाइमली इंप्लीमेंटेशन प्लेटफॉर्म। सो 2015 दे विच ये लॉन्च होया सी, केड़ी मिनिस्ट्री दे अंदर आउंदा है? मिनिस्ट्री ऑफ इलेक्ट्रॉनिक्स एंड इंफॉर्मेशन टेक्नोलॉजी, ठीक है। इहदे विच तीन तरह दीआं जिहड़ीआं लेटेस्ट टेक्नोलॉजीज हैगीआं। पहली की है डिजिटल डाटा मैनेजमेंट, ठीक है जी। जो भी तुहाडा डाटा होगा उहनूं आपां डिजिटली मैनेजमेंट करांगे, मतलब इह नहीं है कि पेपर दे उत्ते है, पूरा कंप्यूटर दे विच स्टोर होगा। सेकंड की है वीडियो कॉन्फ्रेंसिंग है, मतलब वीडियो कॉल कर सकदे आपां इहदे च। एंड जियो स्पेशियल टेक्नोलॉजी है, मतलब इहदे नाल की आपां लेटेस्ट विजुअल ऑफ ग्राउंड लेवल सिचुएशन जिहड़ी हैगी आ उह वेख सकदे आं। सो एक तरह दी की है कोऑपरेटिव फेडरलिज्म दी एग्जांपल है, उहदा एक प्लेटफॉर्म है जिहदे विच की होगा तुहाडा सेक्रेटरीज ऑफ द गवर्नमेंट ऑफ इंडिया एंड चीफ सेक्रेटरीज ऑफ स्टेट जिहड़े आपस मिल के एक प्लेटफॉर्म दे उत्ते डिस्कस कर सकदे आ। एंड जिहड़ा साडा प्राइम मिनिस्टर है वो भी डिस्कस कर सकदा, कोई भी इशू हैगा सेंटर ते स्टेट दा किसी भी स्टेट दे नाल, एंड ओनू ग्राउंड लेवल दी सिचुएशन भी देख सकदे आ। सो अज तो पहला ऐदां दा कोई भी इनिशिएटिव नहीं सीगा। सो एक तरह दा प्लेटफॉर्म है सेंटर ते अपना स्टेट्स दे विच। नेक्स्ट हैगा जी अपने कोले, आपां धवन वन इंजन नू सक्सेसफुली टेस्ट कीता है हुण। सो ये किहने टेस्ट कीता है ओहदा नाम याद रखना है, स्काई रूट एरोस्पेस, ठीक है। स्काई रूट एरोस्पेस की एक हैदराबाद दी कंपनी है। सो पहला प्राइवेट कंपनी है कि जिन्हें धवन वन इंजन बनाया, मतलब प्राइवेटली, अदरवाइज आप गवर्नमेंट दे सारे अज तक दे जिहड़े इंजन है यूज करते हैं। सो ये जिहड़ी स्काई रूट एरोस्पेस है प्राइवेट कंपनी है, हैदराबाद विच इहदा बेस हैगा, ठीक है। हैदराबाद बेस स्पेस टेक्नोलॉजी स्टार्टअप है जिन्हें कि धवन वन इंजन नूं सक्सेसफुली टेस्ट किया है। सो ये की है एक तरह का धवन वन इंजन जिहड़ा कित्थे चलता है, क्रायोजेनिक रॉकेट इंजन है। मतलब क्रायोजेनिक वो हुंदे है कि जिहड़े क्रायोजेनिक फ्यूल दे उत्ते वर्क करदे है, ठीक है। क्रायोजेनिक फ्यूल की हुंदा है, जिहड़े बहुत ज्यादा लो टेंपरेचर दे उत्ते स्टोर हुंदे है, मतलब जिन्हां नूं लिक्विड फॉर्म दे विच रहिण दे लई बहुत घट टेंपरेचर चाहिदा है, ठीक है, वेरी लो टेंपरेचर। किहड़े किहड़े यूज करदा है? लिक्विड नेचुरल गैस एलएनजी एंड लिक्विड ऑक्सीजन, ठीक है, एलओएक्स। ये तुसी याद रखने, इहदे विच दो जिहड़े रॉकेट प्रोपेलेंट यूज हुंदे आ, लिक्विड नेचुरल गैस एंड लिक्विड ऑक्सीजन। फिर की है इहदे विच आपां जिहड़ी यूज कीती है 3D प्रिंटिंग यूज कीती है विद सुपर अलॉय, ठीक है। सुपर अलॉय हो गया
ਅਲੋਏ ਹੁੰਦਾ ਕਿ ਜਦੋਂ ਦੋ ਮੈਟਲਸ ਨੂੰ ਆਪਾਂ ਆਪਸ ਮਿਲਾ ਕੇ ਬਣਾਉਂਦੇ ਹਾਂ ਤਾਂ ਸੁਪਰ ਅਲੋਏ ਹੁੰਦਾ ਜਿਹੜਾ ਬਹੁਤ ਜ਼ਿਆਦਾ ਟੈਂਪਰੇਚਰ ਨੂੰ ਹੈ ਵਿਦਸਟੈਂਡ ਕਰ ਸਕਦਾ ਹੈ। ਉਹ ਵਾਲੀ ਚੀਜ਼ ਹੋ ਗਈ ਠੀਕ ਹੈ, ਬਹੁਤ ਜ਼ਿਆਦਾ ਸਟ੍ਰੈਸ ਹੋ ਗਈ ਜਾਂ ਟੈਂਪਰੇਚਰ ਨੂੰ ਵਿਦਸਟੈਂਡ ਕਰ ਸਕਦਾ ਹੈ ਉਹਨੂੰ ਆਪਾਂ ਕਹਿੰਦੇ ਹਾਂ ਸੁਪਰ ਅਲੋਏ। ਠੀਕ ਹੈ, ਬਸ ਇੰਨਾ ਪਤਾ ਹੋਣਾ ਚਾਹੀਦਾ ਕਿ ਜਿਹੜਾ ਧਵਨ ਵਨ ਇੰਜਨ ਹੈ ਇੱਕ ਪ੍ਰਾਈਵੇਟ ਕੰਪਨੀ ਹੈ, ਸਕਾਈ ਰੂਟ ਐਰੋਸਪੇਸ ਨੇ ਕੀਤਾ ਹੈ। ਤੋ ਇਹਦੇ ਵਿੱਚ ਕਿਹੜਾ ਰਾਕੇਟ ਹੈ? ਕ੍ਰਾਇਓਜੈਨਿਕ ਰਾਕੇਟ। ਸੋ ਕ੍ਰਾਇਓਜੈਨਿਕ ਰਾਕੇਟ ਹੈ। ਦੋ ਜਿਹੜੇ ਇਹਦੇ ਰਾਕੇਟ ਦੇ ਪ੍ਰੋਪੈਲੈਂਟ ਕਿਹੜੇ ਆ? ਲਿਕਵਿਡ ਨੈਚੁਰਲ ਗੈਸ ਤੇ ਲਿਕਵਿਡ ਆਕਸੀਜਨ, ਐਂਡ ਇਹਨੇ 3D ਪ੍ਰਿੰਟਿੰਗ ਯੂਜ਼ ਕੀਤੀ ਹੈ ਵਿਦ ਸੁਪਰ ਅਲੋਏ। ਨੈਕਸਟ ਹੈ ਜੀ, ਜੋ ਨਾਸਾ ਨੇ ਹੈ ਹੁਣੇ ਹੁਣੇ ਇੱਕ ਲੇਜ਼ਰ ਕਮਿਊਨੀਕੇਸ਼ਨ ਸਿਸਟਮ ਲਾਂਚ ਕੀਤਾ ਹੈ ਜਿਹਦਾ ਨਾਮ ਕੀ ਰੱਖਿਆ ਹੈ? LCRD। ਇਹਦੀ ਫੁੱਲ ਫਾਰਮ ਹੈ ਲੇਜ਼ਰ ਕਮਿਊਨੀਕੇਸ਼ਨਸ ਰਿਲੇ ਡੈਮੋਨਸਟ੍ਰੇਸ਼ਨ। ਠੀਕ ਹੈ, ਨਾਸਾ ਨੇ ਲਾਂਚ ਕੀਤਾ ਹੈ। ਸੋ ਇਹ ਕਮਿਊਨੀਕੇਸ਼ਨ ਸਿਸਟਮ ਹੈ ਨਾਸਾ ਦਾ ਸਭ ਤੋਂ ਪਹਿਲਾ। ਠੀਕ ਹੈ, ਇਹ ਇੱਕ ਟੂ ਵੇ ਕਮਿਊਨੀਕੇਸ਼ਨ ਹੈ, ਮਤਲਬ ਇਹ ਤੋਂ ਆਪਾਂ ਇਨਫੋਰਮੇਸ਼ਨ ਰਿਸੀਵ ਵੀ ਕਰਦੇ ਹਾਂ ਤੇ ਅੱਗੇ ਟ੍ਰਾਂਸਮਿਟ ਵੀ ਕਰ ਸਕਦੇ ਹਾਂ। ਸੋ ਦਿਸ LCRD ਵਿਲ ਹੈਲਪ ਨਾਸਾ ਟੂ ਟੈਸਟ ਆਪਟੀਕਲ ਕਮਿਊਨੀਕੇਸ਼ਨ ਇਨ ਸਪੇਸ। ਮਤਲਬ ਇਹ ਜਿਹੜਾ ਕਮਿਊਨੀਕੇਸ਼ਨ ਸਿਸਟਮ ਹੈ ਆਪਟੀਕਲ ਕਮਿਊਨੀਕੇਸ਼ਨ ਨੂੰ ਜਿਹੜਾ ਟੈਸਟ ਕਰੂਗਾ। ਆਪਟੀਕਲ ਹੁੰਦਾ ਤੁਹਾਡਾ ਲਾਈਟ ਦੇ ਨਾਲ ਰਿਲੇਟਡ। ਠੀਕ ਹੈ, ਇਹਦੇ ਦੋ ਆਪਟੀਕਲ ਟਰਮੀਨਲ ਹੈ, ਇੱਕ ਨਾਲ ਆਪਾਂ ਡਾਟਾ ਰਿਸੀਵ ਕਰਾਂਗੇ ਫਰੋਮ ਸਪੇਸ ਕਰਾਫਟ, ਐਂਡ ਦੂਸਰੇ ਨਾਲ ਕੀ ਹੈ ਉਸੇ ਡਾਟੇ ਨੂੰ ਟ੍ਰਾਂਸਮਿਟ ਕਰਾਂਗੇ ਜੋ ਸਾਡੇ ਗਰਾਊਂਡ ਸਟੇਸ਼ਨ ਹੈ ਨੀਚੇ ਧਰਤੀ ਦੇ ਉੱਤੇ। ਠੀਕ ਹੈ, ਇਹਦੇ ਵਿੱਚ ਇੱਕ ਮੋਡਮ ਯੂਜ਼ ਕਰਾਂਗੇ ਜਿਹੜਾ ਡਿਜੀਟਲ ਡਾਟੇ ਨੂੰ ਅੱਗੇ ਕਨਵਰਟ ਕਰ ਦੂਗਾ ਜਾਂ ਟ੍ਰਾਂਸਲੇਟ ਕਰ ਦੂਗਾ ਲੇਜ਼ਰ ਸਿਗਨਲ ਦੇ ਵਿੱਚ, ਤੇ ਇਹਨੂੰ ਆਪਾਂ ਬੀਮ ਆਫ ਲਾਈਟ ਦੇ ਨਾਲ ਇਨਕੋਡ ਕਰਾਂਗੇ। ਇਨਕੋਡ ਮਤਲਬ ਕੋਡ ਦੇ ਡਿਫਰੈਂਟ ਡਿਫਰੈਂਟ ਕੋਡ ਬਣ ਜਾਣਗੇ, ਕੋਡ ਦੇ ਵਿੱਚ ਉਹਨੂੰ ਕਨਵਰਟ ਕਰਕੇ ਫਿਰ ਨੀਚੇ ਟ੍ਰਾਂਸਮਿਟ ਕਰਾਂਗੇ। ਸੋ ਦੀਸ ਕੈਪੇਬਿਲਿਟੀਜ਼ ਮੇਕ LCRD ਨਾਸਾਸ ਫਸਟ ਟੂ ਵੇ ਐਂਡ ਟੂ ਐਂਡ ਆਪਟੀਕਲ ਰਿਲੇ। ਠੀਕ ਹੈ, ਸੋ ਇਸ ਕਰਕੇ ਦਾ ਨਾਮ ਰੱਖਿਆ ਹੋਇਆ LCRD, ਨਾਸਾ ਦਾ ਪਹਿਲਾ ਟੂ ਵੇ ਤੇ ਐਂਡ ਟੂ ਐਂਡ ਆਪਟੀਕਲ ਰਿਲੇ ਹੈ। ਮਤਲਬ ਟੂ ਵੇ ਹੋ ਗਿਆ ਕਿ ਰਿਸੀਵ ਵੀ ਕਰੂਗਾ ਐਂਡ ਟ੍ਰਾਂਸਮਿਟ ਵੀ ਕਰੂਗਾ। ਐਂਡ ਟੂ ਐਂਡ ਦਾ ਮਤਲਬ ਹੈ ਕਿ ਇਨਕੋਡਡ ਹੋਊਗਾ, ਕੋਈ ਵੀ ਤੁਹਾਡਾ ਜਿਹੜਾ ਮੈਸੇਜ ਹੈ ਜਿਹੜਾ ਸਿਗਨਲ ਹੈ ਉਹਨੂੰ ਪੜ੍ਹ ਨਹੀਂ ਸਕਦਾ। ਠੀਕ ਹੈ, ਫਿਰ ਉਹਨੂੰ ਆਪਾਂ ਡੀਕੋਡ ਕਰਾਂਗੇ, ਫਿਰ ਹੀ ਸਾਨੂੰ ਪਤਾ ਲੱਗੂਗਾ ਕਿ ਉਹਦੇ ਵਿੱਚ ਕੀ ਸੀਗਾ। ਠੀਕ ਹੈ, ਸੋ ਇੰਨਾ ਕੁ ਤੁਸੀਂ ਯਾਦ ਰੱਖਣਾ ਹੈ LCRD ਬਾਰੇ। ਸੋ AK-203 ਅਸੋਲਟ ਰਾਈਫਲ ਹੈ ਜਿਹੜੀ, ਇਹਦੀ ਹੁਣ ਪ੍ਰੋਡਕਸ਼ਨ ਕੀ ਹੈ ਇੰਡੀਆ ਦੇ ਵਿੱਚ ਵੀ ਸਟਾਰਟ ਕੀਤੀ ਗਈ ਹੈ। ਠੀਕ ਹੈ ਜੀ, ਇਹ ਤੁਸੀਂ ਯਾਦ ਰੱਖਣਾ ਇਹ ਕਿਹਦੇ ਅੰਡਰ ਹੋਇਆ ਹੈ? ਇੰਡੀਆ ਰਸ਼ੀਆ ਦੀ ਜਿਹੜੀ ਐਨੂਅਲ ਸਮਿਟ ਹੋਈ ਹੈ ਉਹਦੇ ਵਿੱਚ ਇਹ ਡਿਸੀਜਨ ਲਿਆ ਗਿਆ ਕਿ ਹੁਣ ਜਿਹੜੀ AK-203 ਅਸੋਲਟ ਰਾਈਫਲ ਹੈ ਹੁਣ ਇਹਦੀ ਪ੍ਰੋਡਕਸ਼ਨ ਸਟਾਰਟ ਕੀਤੀ ਜਾਊਗੀ ਇੰਡੀਆ ਦੇ ਵਿੱਚ। ਠੀਕ ਹੈ ਜੀ, ਸੋ ਇਹ ਕਿੱਥੇ ਕੀਤੀ ਜਾਊਗੀ ਇਹ ਇੰਪੋਰਟੈਂਟ ਹੈ। ਇਹ ਹੋਊਗੀ ਤੁਹਾਡੀ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਜਗ੍ਹਾ ਹੈ ਅਮੇਥੀ। ਠੀਕ ਹੈ, ਤੁਸੀਂ ਯਾਦ ਰੱਖਣਾ ਹੈ ਉੱਤਰ ਪ੍ਰਦੇਸ਼ ਜਿਹੜੀ ਸਟੇਟ ਹੈ ਉਹਦੇ ਵਿੱਚ ਜਗ੍ਹਾ ਹੈ ਅਮੇਥੀ। ਠੀਕ ਹੈ, ਉੱਥੇ ਇਹ ਜਿਹੜੀ ਪ੍ਰੋਡਕਸ਼ਨ ਹੈ ਸਟਾਰਟ ਕੀਤੀ ਜਾਊਗੀ। ਐਂਡ ਇਹ ਜਿਹੜੀ ਹੁਣ ਸਾਡੀ AK-203 ਰਾਈਫਲਸ ਹੈ ਇਹ ਰਿਪਲੇਸ ਕਰਨੀ ਹੈ ਸਾਡੀ ਜਿਹੜੀ ਪੁਰਾਣੀਆਂ ਰਾਈਫਲਸ ਹੁੰਦੀਆਂ ਸੀ ਇਨਸੈਸ ਰਾਈਫਲਸ ਜਿਹਨਾਂ ਨੂੰ ਕਹਿੰਦੇ INSAS ਰਾਈਫਲਸ ਨੂੰ, ਜਿਹੜੀਆਂ ਕਿ ਸਾਡੀਆਂ 30 ਸਾਲ ਪੁਰਾਣੀਆਂ। ਠੀਕ ਹੈ, 3 decades ago ਜਿਹੜੀ ਪੁਰਾਣੀ ਟੈਕਨੋਲੋਜੀ ਹੈ ਇਹਨੂੰ ਰਿਪਲੇਸ ਕੀਤੀਆਂ ਜਾਣਗੀਆਂ। ਸੋ ਇੰਡੀਅਨ ਆਰਮੀ ਵੀ ਜਿਹੜੀ ਹੈ 7.5 ਲੱਖ ਜਿਹੜੀਆਂ ਇੱਦਾਂ ਦੀਆਂ ਰਾਈਫਲਸ ਨੂੰ ਅਕਵਾਇਰ ਕਰੂਗੀ। ਐਂਡ ਜਿਹੜੀ ਪ੍ਰੋਡਕਸ਼ਨ ਹੈ ਇਹ ਤੁਹਾਡੀ 5 lakh ਰਾਈਫਲਸ ਜਿਹੜੀਆਂ ਇੰਡੀਆ ਰਸ਼ੀਆ ਦਾ ਜਿਹੜਾ ਜੁਆਇੰਟ ਵੈਂਚਰ ਹੈ ਉਹਦੇ ਵਿੱਚ 5 ਲੱਖ ਜਿਹੜੀਆਂ ਰਾਈਫਲਸ ਜਿਹੜੀਆਂ ਪ੍ਰੋਡਿਊਸ ਕੀਤੀਆਂ ਜਾਣਗੀਆਂ। ਐਂਡ ਮਤਲਬ 7 ਕੁ ਸਾਲਾਂ ਦੇ ਵਿੱਚ ਜਿਹੜੀ ਹੈ ਨਵੀਂ ਟੈਕਨੋਲੋਜੀ ਸਾਰੀ ਆ ਜਾਊਗੀ ਇੰਡੀਆ ਦੇ ਵਿੱਚ। ਨੈਕਸਟ ਹੈ ਜੀ ਆਪਣੇ ਕੋਲੇ, ਹੁਣੇ ਕੀ ਹੋਇਆ ਇੱਕ ਸੈਮੀਨਾਰ ਹੋਇਆ ਸੀ ਜਿਹਦਾ ਨਾਮ ਰੱਖਿਆ ਸੀ ਸਿਕਿਉਰਿੰਗ ਸਾਈਬਰ ਸਪੇਸ ਇਨ ਕੰਟੈਂਪਰੇਰੀ ਥ੍ਰੈਟ ਇਨਵਾਇਰਮੈਂਟ। ਠੀਕ ਹੈ, ਇਹ ਕੀ ਹੋਇਆ ਸੀ, ਇੱਕ ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ ਹੈ SCO ਜਿਹਨੂੰ ਆਪਾਂ ਕਹਿੰਦੇ ਹਾਂ, ਉਹਨਾਂ ਦੇ ਜਿਹੜੇ ਮੈਂਬਰ ਸਟੇਟ ਦੇ ਲਈ ਸੀਗੀ ਉਹਨਾਂ ਲਈ ਆਪਾਂ ਇੱਕ ਜਿਹੜਾ ਸੈਮੀਨਾਰ ਆਰਗੇਨਾਈਜ਼ ਕੀਤਾ ਸੀ। ਕਿਹਦੇ ਅੰਡਰ ਆਉਂਦਾ ਹੈ? ਦਾ ਨੈਸ਼ਨਲ ਸਿਕਿਉਰਿਟੀ ਕੌਂਸਲ ਸੈਕਟਰੀਏਟ ਜਿਹੜਾ NSCS ਗਵਰਨਮੈਂਟ ਆਫ ਇੰਡੀਆ ਤੇ ਜਿਹੜਾ ਡਾਟਾ ਸਿਕਿਉਰਿਟੀ ਕਾਉਂਸਲ ਆਫ ਇੰਡੀਆ DSCI ਇਹਦੇ ਨਾਲ ਮਿਲ ਕੇ 2 ਦਿਨ ਦਾ ਜਿਹੜਾ ਸੈਮੀਨਾਰ ਹੋਇਆ ਸੀ। ਠੀਕ ਹੈ, 7th ਦਸੰਬਰ ਤੇ 8th ਦਸੰਬਰ ਨੂੰ। ਸੋ ਇਹ ਹੈ ਕੀ ਹੈ, ਇੱਕ ਨਾ ਹੁੰਦਾ ਸਾਡੇ ਕੋਲੇ RADS। ਠੀਕ ਹੈ, SCO ਜਿਹਨੂੰ ਆਪਾਂ ਕਹਿੰਦੇ ਆ ਰੀਜਨਲ ਐਂਟੀ ਟੈਰਰਿਸਟ ਸਟਰਕਚਰ ਆਫ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ। ਠੀਕ ਹੈ, ਇਹ ਜਿਹੜੀ ਹੈਗੀ ਹੈ RADS SCO
ਤੁਸੀਂ ਫੁੱਲ ਫਾਰਮ ਯਾਦ ਰੱਖਣੀ ਹੈ ਪਹਿਲਾਂ ਦਾ, ਠੀਕ ਹੈ? ਰੀਜਨਲ ਐਂਟੀ ਟੈਰਰਿਸਟ ਸਟਰਕਚਰ ਆਫ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ। ਸੋ ਇੰਡੀਆ ਇਹਦੀ ਜਿਹੜੀ ਹੈ ਚੇਅਰਮੈਨਸ਼ਿਪ ਨੂੰ ਅਜ਼ਿਊਮ ਕੀਤਾ ਹੋਇਆ ਇੰਡੀਆ ਨੇ 28 ਅਕਤੂਬਰ 2021 ਤੋਂ। ਸੋ ਇਹਦੇ ਵਿੱਚ ਆਪਾਂ ਦੱਸਿਆ ਹੈ ਵੀ ਜਿਹੜਾ ਇੰਟਰਨੈਟ ਦਾ ਮਿਸਯੂਜ਼ ਹੁੰਦਾ ਹੈ ਬਾਏ ਟੈਰਰਿਸਟ ਕਰਦੇ ਆ ਜਾਂ ਸੈਪਰੇਟਿਸਟ ਹੁੰਦੇ ਆ ਜਾਂ ਫਿਰ ਐਕਸਟ੍ਰੀਮਿਸਟ ਵਗੈਰਾ। ਸੋ ਜਿਹੜਾ ਮਿਸਯੂਜ਼ ਨਾ ਕੀਤਾ ਜਾਵੇ, ਠੀਕ ਹੈ? ਕਿੱਦਾਂ ਆਪਾਂ ਜਿਹੜਾ ਇੰਟਰਨੈਟ ਨੂੰ ਬਚਾਉਣਾ ਹੈ ਕਿ ਜਿਹੜਾ ਗਲਤ ਯੂਜ਼ ਹੁੰਦਾ ਬਾਏ ਟੈਰਰਿਸਟ ਸੈਪਰੇਟਿਸਟ ਐਂਡ ਐਕਸਟ੍ਰੀਮਿਸਟ ਵਗੈਰਾ। ਸੋ ਉਹ ਪੂਰਾ ਇਸ ਜਿਹੜਾ ਸੈਮੀਨਾਰ ਦੇ ਵਿੱਚ ਦੱਸਿਆ ਗਿਆ। ਤਦੇ ਇਹਦਾ ਨਾਮ ਕੀ ਰੱਖਿਆ ਹੋਇਆ, ਸਿਕਿਉਰਿੰਗ ਸਾਈਬਰ ਸਪੇਸ ਇਨ ਦੀ ਕੰਟੈਂਪਰੇਰੀ ਥ੍ਰੈਟ ਇਨਵਾਇਰਮੈਂਟ। ਮਤਲਬ ਕੰਟੈਂਪਰੇਰੀ ਹੁੰਦਾ ਕਿ ਹੁਣ ਦੇ ਸਮੇਂ ਦੇ ਹਿਸਾਬ ਨਾਲ ਜਿਹੜੇ ਵੀ ਇਹਨੂੰ ਥ੍ਰੈਟ ਹੈਗੇ ਆ ਬਾਏ ਟੈਰਰਿਸਟ ਸੈਪਰੇਟਿਸਟ ਐਂਡ ਐਕਸਟ੍ਰੀਮਿਸਟ ਵਗੈਰਾ ਦੇ। ਸੋ ਉਹਨੂੰ ਕਿੱਦਾਂ ਆਪਾਂ ਸਿਕਿਉਰ ਕਰਨਾ ਹੈ ਇਹ ਤੁਸੀਂ ਯਾਦ ਰੱਖਣਾ। ਇੱਕ ਨਵਾਂ ਪ੍ਰੋਗਰਾਮ ਚੱਲਿਆ ਜਿਹਦਾ ਨਾਮ ਹੈ ਵੀ ਥਿੰਕ ਡਿਜੀਟਲ ਪ੍ਰੋਗਰਾਮ, ਠੀਕ ਹੈ ਜੀ? ਇਹ ਕਿਹਨੇ ਚਲਾਇਆ, ਕੋਲੈਬੋਰੇਸ਼ਨ ਹੈ। ਇੱਕ ਤਾਂ ਹੈਗਾ ਨੈਸ਼ਨਲ ਕਮਿਸ਼ਨ ਫਾਰ ਵੀਮੈਨ, ਸੈਕਿੰਡ ਹੈਗਾ ਜੀ ਆਪਣਾ ਫੇਸਬੁੱਕ, ਐਂਡ ਥਰਡ ਹੈਗਾ ਜੀ ਸਾਈਬਰ ਪੀਸ ਫਾਊਂਡੇਸ਼ਨ, ਠੀਕ ਹੈ? ਤਿੰਨਾਂ ਦਾ ਜਿਹੜਾ ਕੋਲੈਬੋਰੇਸ਼ਨ ਦੇ ਨਾਲ ਇਹ ਪ੍ਰੋਗਰਾਮ ਆਪਾਂ ਲਾਂਚ ਕੀਤਾ ਜਿਹਦਾ ਨਾਮ ਹੈ ਵੀ ਥਿੰਕ ਡਿਜੀਟਲ। ਸੋ ਇਹਦੇ ਵਿੱਚ ਆਪਾਂ ਵੀਮੈਨ ਸੇਫਟੀ ਦੀ ਗੱਲ ਕੀਤੀ ਹੈ ਇਨ ਸਾਈਬਰ ਸਪੇਸ, ਠੀਕ ਹੈ? ਇੰਟਰਨੈਟ ਤੇ ਜੋ ਵੀ ਵੀਮੈਨਸ ਨੂੰ ਖਤਰਾ ਹੋ ਸਕਦਾ ਹੈ ਜਿਵੇਂ ਆਪਣੀ ਸਾਈਬਰ ਬੁਲਿੰਗ ਹੋ ਗਈ, ਸਾਈਬਰ ਸਟਾਕਿੰਗ ਹੋ ਗਈ, ਠੀਕ ਹੈ, ਫਾਈਨੈਂਸ਼ੀਅਲ ਫਰਾਡ ਵਗੈਰਾ, ਤੋਂ ਉਸ ਤੋਂ ਕਿਸ ਤਰ੍ਹਾਂ ਬਚਣਾ ਹੈ, ਠੀਕ ਹੈ? ਇਸ ਕਰਕੇ ਇਹਦਾ ਨਾਮ ਰੱਖਿਆ ਵੀ ਥਿੰਕ ਡਿਜੀਟਲ। ਤਿੰਨਾਂ ਦੀ ਕੋਲੈਬੋਰੇਸ਼ਨ ਹੈ, ਬਹੁਤ ਇੰਪੋਰਟੈਂਟ ਹੈ ਕਿ ਕਿਹਨੇ ਕਿਹਨੇ ਇਹ ਲਾਂਚ ਕੀਤਾ ਹੈ। ਨੈਸ਼ਨਲ ਕਮਿਸ਼ਨ ਫਾਰ ਵੀਮੈਨ, ਫੇਸਬੁੱਕ ਐਂਡ ਸਾਈਬਰ ਪੀਸ ਫਾਊਂਡੇਸ਼ਨ। ਨੈਕਸਟ ਹੈ ਜੀ ਆਪਣਾ ਮਿਨਿਸਟਰੀ ਆਫ ਡਿਫੈਂਸ ਨੇ ਇੱਕ ਔਰ ਇਵੈਂਟ ਨੂੰ ਲਾਂਚ ਕੀਤਾ, ਇਨੋਗਰੇਟ ਕੀਤਾ, ਜਿਹਨੂੰ ਕਹਿੰਦੇ ਆ ਸਵਰਨਿਮ ਵਿਜੇ ਪਰਵ, ਠੀਕ ਹੈ? ਉਹ ਕਹਿ ਰਿਹਾ ਕਿ ਇਹਨੂੰ ਇੱਕ ਫੈਸਟੀਵਲ ਦੀ ਤਰ੍ਹਾਂ ਆਪਾਂ ਮਨਾਵਾਂਗੇ। ਸੋ ਇਹ ਹੈ ਕੀ ਹੈ ਸਵਰਨਿਮ ਵਿਜੇ ਪਰਵ? ਇਹ ਕੀ ਹੈ, ਜਿਹੜੀ ਆਪਣੀ ਇੰਡੀਆ ਪਾਕ ਦੀ ਜਿਹੜੀ ਵਾਰ ਹੋਈ ਸੀ 1971 ਦੇ ਵਿੱਚ, ਠੀਕ ਹੈ? ਸੋ ਉਹਦੇ ਵਿੱਚ ਜਿਹੜਾ ਇੰਡੀਆ ਦੀ ਜਿੱਤ ਮਿਲੀ ਸੀ ਉਹਨੂੰ 50 ਸਾਲ ਹੋ ਗਏ, ਠੀਕ ਹੈ? ਸੋ 50 ਸਾਲ ਨੂੰ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ ਕਿ ਜਿਹੜੀ ਆਪਾਂ ਨੇ ਜਿੱਤ ਹਾਸਲ ਕੀਤੀ ਸੀ ਪਾਕਿਸਤਾਨ ਦੇ ਉੱਤੇ, ਤੇ ਜਿਹੜਾ ਬੰਗਲਾਦੇਸ਼ ਨੂੰ ਆਪਾਂ ਲਿਬਰੇਸ਼ਨ ਆਫ ਬੰਗਲਾਦੇਸ਼ ਕਹਿ ਸਕਦੇ ਹਾਂ ਕਿ ਬੰਗਲਾਦੇਸ਼ ਨੂੰ ਵੀ ਆਜ਼ਾਦ ਕਰਾਇਆ ਸੀ। ਸੋ ਇੱਕ ਇਵੈਂਟ ਦੀ ਤਰ੍ਹਾਂ ਜੋ ਵੀ ਸਾਡੀਆਂ ਆਰਮ ਫੋਰਸਿਸ ਸੀਗੀਆਂ ਉਹਨਾਂ ਦਾ ਜੋ ਵੀ ਕੰਟਰੀਬਿਊਸ਼ਨ ਸੀਗਾ, ਠੀਕ ਹੈ, ਆਪਾਂ ਉਹਦੇ ਉਹਨੂੰ ਸਨਮਾਨ ਦੇਣ ਦੇ ਲਈ ਕੀ ਕੀਤਾ, ਸਵਰਨਿਮ ਵਿਜੇ ਪਰਵ ਦੇ ਨਾਮ ਦਾ ਇਵੈਂਟ ਜਿਹੜਾ ਆਰਗੇਨਾਈਜ਼ ਕੀਤਾ, ਉਹਨੂੰ ਕਹਿ ਰਹੇ ਹਾਂ ਵੀ ਐਜ਼ ਅ ਫੈਸਟੀਵਲ ਇਹਨੂੰ ਸੈਲੀਬ੍ਰੇਟ ਕਰੋ, ਠੀਕ ਹੈ ਜੀ? ਬਸ ਇਹਦੇ ਵਿੱਚ ਕੁਝ ਖਾਸ ਨਹੀਂ ਹੈਗਾ, ਬਸ ਤੁਹਾਨੂੰ ਇਹਦਾ ਨਾਮ ਯਾਦ ਹੋਣਾ ਚਾਹੀਦਾ ਸਵਰਨਿਮ ਵਿਜੇ ਪਰਵ। ਸੋ ਕਿਹਨਾਂ ਨਾਲ ਰਿਲੇਟਡ ਹੈ, ਜੋ ਵੀ ਇੰਡੀਅਨ ਆਰਮ ਫੋਰਸਿਸ ਸੀਗੀਆਂ ਜਿਹਨਾਂ ਦਾ ਕੁਛ ਨਾ ਕੁਛ ਜਿਹੜਾ ਯੋਗਦਾਨ ਰਿਹਾ ਆਪਣਾ ਇੰਡੋ ਪਾਕਿਸਤਾਨ ਵਾਰ ਦੇ ਵਿੱਚ 1971 ਦੇ ਵਿੱਚ, ਠੀਕ ਹੈ? ਜੋ ਵੀ ਸੀਗੀਆਂ ਉਹਨਾਂ ਦੀਆਂ ਫੈਮਿਲੀਜ਼ ਨੂੰ ਟ੍ਰਿਬਿਊਟ ਦਿੱਤਾ ਜਿਨ੍ਹਾਂ ਦਾ ਵੀ ਇਹਦੇ ਵਿੱਚ ਰੋਲ ਰਿਹਾ, ਬਸ ਇੰਨਾ ਹੀ ਪਤਾ ਹੋਣਾ ਚਾਹੀਦਾ ਇਹਦੇ ਬਾਰੇ। ਨੈਕਸਟ ਹੈ ਜੀ ਡੀਜੀ ਯਾਤਰਾ ਇਨੀਸ਼ੀਏਟਿਵ, ਠੀਕ ਹੈ? ਨਾਮ ਤੋਂ ਹੀ ਦੇਖੋ ਕਲੀਅਰ ਹੈ, ਡੀਜੀ ਮੀਨਸ ਡਿਜੀਟਲ, ਯਾਤਰਾ ਮੀਨਸ ਆਪਾਂ ਜਿਹੜਾ ਵੀ ਸਫ਼ਰ ਕਰਦੇ ਹਾਂ ਉਹਦਾ ਇੱਕ ਇਨੀਸ਼ੀਏਟਿਵ ਹੈ। ਮਤਲਬ ਕਿ ਇਹ ਕਹਿ ਰਿਹਾ ਕਿ ਜੋ ਵੀ ਤੁਹਾਡਾ ਆਪਾਂ ਟਰੈਵਲ ਕਰਦੇ ਹਾਂ ਉਹਨੂੰ ਸਾਰੇ ਨੂੰ ਆਪਾਂ ਪੇਪਰਲੈਸ ਕਰ ਦੇਣਾ, ਠੀਕ ਹੈ? ਪੇਪਰਲੈਸ ਐਂਡ ਹੈਸਲ ਫ੍ਰੀ, ਮਤਲਬ ਕਿ ਤੁਹਾਨੂੰ ਨਾ ਤਾਂ ਕੋਈ ਟਿਕਟ ਦੀ ਲੋੜ ਹੈ, ਨਾ ਤੁਹਾਨੂੰ ਕੋਈ ਬੋਰਡਿੰਗ ਪਾਸ ਦੀ ਲੋੜ ਹੈ, ਨਾ ਤੁਹਾਨੂੰ ਆਪਣੀ ਆਈਡੈਂਟੀ ਦੀ ਲੋੜ ਹੈ। ਇਹ ਸਾਰਾ ਕੁਝ ਕੀ ਹੈ, ਆਟੋਮੈਟਿਕਲੀ ਡਿਜੀਟਲ ਡਾਟਾ ਅਪਲੋਡ ਹੋ ਜਾ ਕਰੂਗਾ ਤੁਹਾਡਾ। ਸੋ ਦੇਖੋ ਹੁਣ ਕੀ ਕੀਤਾ, ਮਿਨਿਸਟਰੀ ਆਫ ਸਟੇਟ ਫਾਰ ਸਿਵਲ ਐਵੀਏਸ਼ਨ ਨੇ ਜੋ ਵੀ ਤੁਹਾਡੀ ਏਅਰਪੋਰਟ ਅਥਾਰਟੀ ਆਫ ਇੰਡੀਆ ਜਿਹਨੂੰ ਆਪਾਂ ਕਹਿੰਦੇ AAAI ਨੂੰ ਕੀ ਕਿਹਾ, ਜੋ ਬਾਇਓਮੈਟ੍ਰਿਕ ਬੋਰਡਿੰਗ ਹੈ, ਮਤਲਬ ਹੁਣ ਤੁਹਾਡੀ ਵਾਰਾਣਸੀ ਦੇ ਉੱਤੇ, ਪੂਨੇ, ਕੋਲਕਾਤਾ ਐਂਡ ਵਿਜੈਵਾੜਾ ਇਹਨਾਂ ਏਅਰਪੋਰਟ ਦੇ ਉੱਤੇ ਕੀ ਕਰਤਾ, ਡਿਜੀਟਲ ਬਾਇਓਮੈਟ੍ਰਿਕ ਬੋਰਡਿੰਗ ਹੈ। ਮਤਲਬ ਹੁਣ ਤੁਹਾਨੂੰ ਉੱਥੇ ਆਪਣੀ ਟਿਕਟ ਲੈ ਕੇ ਜਾਣ ਦੀ ਲੋੜ ਨਹੀਂ, ਆਪਣਾ ਬੋਰਡਿੰਗ ਪਾਸ ਲੈ ਕੇ ਜਾਣ ਦੀ ਲੋੜ ਨਹੀਂ, ਆਪਣੀ ਆਈਡੈਂਟੀ ਲੈ ਕੇ ਜਾਣ ਦੀ ਲੋੜ ਨਹੀਂ, ਠੀਕ ਹੈ? ਸੋ ਇਹ ਆਪਾਂ ਇੱਕ ਇਨੀਸ਼ੀਏਟਿਵ ਸ਼ੁਰੂ ਕੀਤਾ ਜਿਹਦਾ ਨਾਮ ਹੈ ਡੀਜੀ ਯਾਤਰਾ ਇਨੀਸ਼ੀਏਟਿਵ। ਸੋ ਉਹਦੇ ਅੰਡਰ ਹੀ ਇਹ ਸਟਾਰਟਿੰਗ ਦੇ ਵਿੱਚ ਹਜੇ 3-4 ਏਅਰਪੋਰਟਸ ਹੈ ਜਿਹਦੇ ਤੇ ਇਹ ਇੰਪਲੀਮੈਂਟ ਹੋ ਗਿਆ ਹੈ, ਠੀਕ ਹੈ? ਇਹਦੇ 'ਚ ਆਪਾਂ ਜਿਹੜੀ ਟੈਕਨੋਲੋਜੀ ਯੂਜ਼ ਕਰਨੀ ਉਹ ਹੈਗਾ FRT, ਫੇਸ਼ੀਅਲ ਰੈਕੋਗਨਾਈਜੇਸ਼ਨ ਟੈਕਨੋਲੋਜੀ, ਠੀਕ ਹੈ? FRT ਉਹ ਤੁਹਾਡੇ ਫੇਸ ਨੂੰ ਦੇਖ ਕੇ ਰੈਕੋਗਨਾਈਜ਼ ਕਰ ਲੈਣਗੇ, ਤੁਹਾਡਾ ਸਾਰਾ ਬਾਇਓਮੈਟ੍ਰਿਕ ਸਕੈਨ ਹੋ ਜਾਊਗਾ ਐਂਡ ਡਾਟਾ ਪਤਾ ਲੱਗ ਜਾਊਗਾ। ਸੋ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈ, ਦੇਖੋ ਵੁਡ ਨਾਟ ਹੈਵ ਟੂ ਸ਼ੋ ਦੇਅਰ ਟਿਕਟਸ, ਬੋਰਡਿੰਗ ਪਾਸ ਔਰ ਫਿਜ਼ੀਕਲ ਆਈਡੈਂਟੀਟੀ ਕਾਰਡਸ ਐਟ ਸੈਵਰਲ ਪੁਆਇੰਟਸ ਐਟ ਦੀ ਏਅਰਪੋਰਟ, ਠੀਕ ਹੈ?
ਤੋ ਇਹਦੇ ਨਾਲ ਕੀ ਹੋਊਗਾ, ਸਾਰਾ ਕੁਝ ਤੁਹਾਡਾ ਡਿਜੀਟਲ ਹੋ ਜਾਊਗਾ। ਸੋ ਇਹ ਵੀ ਤੁਸੀਂ ਯਾਦ ਰੱਖ ਸਕਦੇ ਹੋ ਵੀ ਕਿਹੜੇ ਕਿਹੜੇ ਏਅਰਪੋਰਟ ਤੇ ਇਹ ਚੀਜ਼ ਇੰਪਲੀਮੈਂਟ ਹੁਣ ਹੋਈ ਹੈ, ਵਾਰਾਣਸੀ, ਪੁਣੇ, ਕੋਲਕਾਤਾ ਐਂਡ ਵਿਜੈਵਾੜਾ। ਸੋ ਹੁਣ ਤੱਕ ਦੇਣੀ ਇੱਕ ਹਫਤੇ ਦੀਆਂ ਸੀਗੀਆਂ ਸਾਇੰਸ ਐਂਡ ਟੈਕਨੋਲੋਜੀ ਦੀਆਂ, ਇਹੀ ਇੰਪੋਰਟੈਂਟ ਨਿਊਜ਼ ਹੈ। ਨੈਕਸਟ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਥਰਡ ਵੀਕ ਆਫ ਦਸੰਬਰ ਦਾ, ਠੀਕ ਹੈ? 16 ਦਸੰਬਰ ਤੋਂ ਲੈ ਕੇ ਜੋ ਵੀ ਤੁਹਾਡਾ ਬਣੂਗਾ ਅੱਗੇ 23-24 ਤੱਕ, ਉਹਦੀਆਂ ਸਾਰੀਆਂ ਜਿਹੜੀਆਂ ਡਿਸਕਸ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ। ਥੈਂਕ ਯੂ।